توجہ نہیں، شاید سارے سلوات تے کیتی، کوشش کرو اگر ممکن ہے تو اس پہ بلند سلوات سارے منتقم آل محمد، وارث خون حسین، ضامن نسل مصطفیٰ، ضمانت نسل محمد، پاک بی بی دا، پاک بچڑا، انہوں نے جلد نزول تے واسطے، جے سردار دا جتنا دل تڑپدا ہے، جتنا دل مچلدا ہے، اتنی بلند سلوات تلاوت صلی اللہ محمد۔ میرے بعد ممبر تے بابا جی پیر زرگام بادشاہ بھی موجود رہے، اور میرے استاد ذیشان قبلہ شوکت رضا شوکت صاحب بھی ممبر تے موجود، اس ٹائم ہے بھی حاضری، ویسے بھی سارے ذاکر بھی نہیں اور بانی بھی نہیں، جھولی پھیلاؤ، تھوڑا اس ٹائم بہ جانا ہی عظیم عبادت ہے۔ پہلا جملہ اور اس سے تو پتہ لگ جاسی جو کتنی دیر میں مجلس پڑھنی ہے، وطنی ٹوری تے نا زینب، وطن واپس آئی تے ام المصائب، تھوڑی ہائے نکل آئی ہے، یہ کوئی چاہتا ہے جو سب پھر لسٹ حصہ ہو جاوے، نہ ہو جائے وطن ٹوری، تھوڑی بلند کری چنا مائک دی بھی آواز دے، وطن ٹوری تے نا زینب، وطن واپس آئی تے ام المصائب۔ جڑے بندے دی ہائے نہیں نکلی، کوشش کرداں جو اگلے جملے جی چاچا تو جی سارے مکان شامل ہو جاؤ، زنجیر لہ گئے نشان رہ گئے، ہائے سنی کر کے کرے سارے بندے جو اتنے سب سے بیٹھے ہو، بھلا ہوئے بھائی ہائے کر کے رونا لا، وین کر کے رونا لا، میں تو سمجھ لیا کدی تھک گئے ہو، کدی نہ تھکن والی قوم جی، سید لکھ واری زنجیر لہ گئے نشان رہ گئے۔ جڑے بندے نے سمجھ آئیے وہی تو چاچا ہائے نکلی، تو جنہوں نہیں سمجھ آئی میں پڑھتا پہ حافظ آباد، میرے بعد استاد زیان محمد عباس رضوی صاحب ممبر تے میرے دامن ہاتھ پائے، انہیں تو میں ہٹ کے ویکھیا کہ غلام عباس پہلے زخم ہوندا ہے پیچھے نشان ہوندا ہے، جڑے سید بیٹھے ہو ویڑے والے نہ رومن تے باہر ہوا کہ کوئی نہیں روندا، یارہ محرم تو لے کے وطن ہٹ دیا تک علی دی دھی دی کوئی ایسی نماز نہیں جو زینب پڑھی ہوئے تے مسلح رنگین نہ ہویا، کسی نے سمجھ آئی ہے جو میں آخیا کی ہے، جی جی جتنی بری آخو ہچی جائے تو وطے تیرے کی تین ماتم کا سواب مل جائے، آلیا دی کوئی ایسی نماز نہیں جو آلیا پڑھی ہوئے تے مسلح رنگین نہ ہویا ہوئے، زنجیر لتھے زنجیر لتھے، جملہ چھوڑو بھائی چلو پڑھنا جو مصیب ہے، ایک جملہ اضافے چ اکاں، عزت دار ازادار لوہار زنجیر لیندا پیا، اینا سجاد تے باکر دے زمین تے جھڑ پیا بھائی، کدھر جتے جھڑیا زمین تے تے تلیاں آ کے ملائیاں ہونا، آکے دی کلی تے حاکم چہرے ال ویکھ کے آدے پہلے قیدی تے تو زنجیر تے نہیں لائے، بس زمین تے کیوں جھڑ پیا، کہ تو ظالم ہے لیکن مینوں انہاں قیدیاں دی غربت بڑا روایا ہے، جدوں بڑے قیدی دے سینے تو میں توک چاہے ہاں تے گوشت کوئی نہ، کیڈا میرے او بندہ جدوں سمجھ آئیے جو دا ہاتھ سینے تیرے تک نہیں آیا، جدوں ہاں تو توک چاہے بھلا ہوئی میں بھلا ہوئی، ہاں تو میں توک چاہے سینے تے گوشت ویڑ تو ساریاں کر لے، میں تو بالکل قریب لے، زنجیر لتھے تے رات ود پئی، اگاں ودی کون عزت آل محمد بی بی، تیری سور تو پہلے میں وین کراں، ائی تو سجاد دی داڑھی چم کے ادی آبد کڑیاں لے گئیاں نہیں، سجاد خوش ہو ویا زندان دے وچ منہ دے باہر جھنے باکر دا بابا تے رو کے ادے ارمان جن دے لہنے آن او پا کے مر گئی، جی سید لکھواری اکھان دے لہنے آن او پا کے مر گئی، میرے لتھے تو کیا فرق، میرے نہ لتھے تو کیا فرق، ایک منٹ مجلس در سناٹا ہوئے، کڑیاں لا کے سجاد لوٹ چو ملی ہوئی ابا تے رکھیاں تے رکھ کے سجاد گڑ باری، تیرے مزار دی سطر اکھاں اما فضائے سنبھال در تو سپاہی سد ماریا، سجاد کڑیاں واپس کر، سید ادے کیا کی ادے کڑیاں واپس کر، اپنے تے باکر دے زیور لا کے دیتے ادے لتھیاں تے ڈھیر آن، نہیں سمجھے چاہیے گل تھوڑی جو میں کیا کہ لتیاں تے ڈھیر آنا، زندان دی دیوار تے ٹکر مار کے غیرت اللہ دے حیاء کو روکڑیاں تے نکیمیں دے مانی دے تے علی دیاں دیاں دے حتران خون لگے ہیں،
ਬੰਦਾ ਮਾਤਮੀ ਵੀ ਹੋਵੇ ਜੋ ਰਾਤ ਸੀਨੇ ਤੇ ਨਾ ਆਵੇ ਵਤਰ ਮਾਨ ਵਾਲੀ ਗੱਲ ਏ ਉਹ ਕੜੀਆਂ ਤੈਨ ਕਿਵੇਂ ਦੇਵਾਂ ਜਿਤਨੀ ਵਾਰੀ ਆਖੋ ਜਿਦ ਤੇ ਅਲੀ ਦੀਆਂ ਧੀਆਂ ਦੇ ਹੱਥਾਂ ਦਾ ਅਲੀ ਰਜ਼ਾ ਖੂਨ ਲੱਗ ਗਿਆ ਬਾਬਾ ਜੀ ਮੈਂ ਬਹਿਣ ਕਰਨ ਲੱਗਾ ਖੂਨ ਲੱਗ ਗਿਆ ਬੀਬੀ ਫਰਮਾਇਆ ਸੱਜਾਦ ਰਤ ਰੋਕ ਤੇ ਮੇਰੀ ਗੱਲ ਸੁਣ ਆਬਦ ਮੈਂ ਆ ਫਾਤੇ ਮੇਰਾ ਦਿਲ ਪਿਆ ਕਰਦਾ ਹੈ ਮੈਂ ਸ਼ਾਮ ਦੇ ਵਿੱਚ ਹੁਸੈਨ ਦੀ ਮਜਲਿਸ ਪੜ੍ਹਾਂ ਬਨੂ ਉਮਈਆ ਦਾ ਮਹੱਲਾ ਖਾਲੀ ਮਕਾਨ ਉਸ ਵੇਲੇ ਹਰ ਬੀਬੀ ਮਲੰਗ ਨੂਰ ਬੜਾ ਮਾਤਮ ਕੀਤਾ ਹੈ ਜਦੋਂ ਖਾਲੀ ਮਕਾਨ ਜਿੱਥੇ ਮਜਲਿਸ ਹੋਣੀ ਆਈ ਉਸ ਮਕਾਨ ਦੀ ਛੱਤ ਉੱਤੇ ਅੱਬਾਸ ਦੀ ਭੈਣ ਗਾਜ਼ੀ ਦਾ ਖੂਨ ਅਲੂਦਾ ਪਰਚਮ ਲਾਇਆ ਮੈਂ ਇੰਤਜ਼ਾਰ ਮੁਕਾ ਲਿਆ ਤੇਰੇ ਹਾਂ ਦੇ ਬਿਲਕੁਲ ਨੇੜੇ ਆਇਆ ਖਲੋਤਾ ਜਾ ਬਕਰ ਐਲਾਨ ਕਰ ਪੈਗਾਮ ਦੇਵਾਂ ਤੇ ਵਹਿਣ ਕਰਾਂ ਖਤਮ ਹੋ ਗਈ ਮੇਰੀ ਨੌਕਰੀ ਬਕਰ ਟੁਰਨਾ ਸ਼ੁਰੂ ਕੀਤਾ ਮਜਲਸ ਦਾ ਇਸ਼ਤਿਹਾਰ ਬੜਵਾ ਕੇ ਐਲਾਨ ਕਰਨਾ ਜਨਾਬੇ ਬਾਕਰ ਦੀ ਸੁਨਤ ਏ ਬਾਕਰ ਉਸੇ ਚੌਕ ਚਾ ਕੇ ਹੁਸੈਨ ਦੀ ਮਜਲਸ ਦਾ ਐਲਾਨ ਕੀਤਾ ਜਿੱਥੇ ਪੁੱਠੀ ਦੇ ਜਨਾਜ਼ੇ ਵਾਸਤੇ ਤਰੇ ਦਿਹਾੜੇ ਖਲੋਤਾ ਰਿਹਾ ਰੱਲੀ ਮੇਰੇ ਨਾਲ ਜਿੱਥੇ ਪੁੱਠੀ ਦੇ ਜਨਾਜ਼ੇ ਵਾਸਤੇ ਤਰੇ ਦਿਹਾੜੇ ਖਲੋਤਾ ਰਿਹਾ ਚੰਗੇ ਤੇਰੇ ਮਿਜ਼ਾਜ ਮੁਤਾਬਕ ਜੋ ਮੁਲਾਕਾਤ ਹੈ ਸ਼ਾਮ ਆਲਿਆ ਹੁਸੈਨ ਦੀ ਮਜਲਸ ਹੋ ਸੀ ਇੱਕ ਬੰਦਾ ਵੀ ਇਤਨੇ ਮਜਮੇ ਚੋਂ ਸਮਝ ਕੇ ਹਾਏ ਕਰੇ ਬੇਮਾਰਫਤੀ ਨਾ ਹੋਵੇ ਤੇ ਮੈਂ ਸਮਝਾਂਦਾ ਮੇਰੇ ਆਉਣ ਦਾ ਮਕਸਦ ਇਹ ਪੂਰਾ ਹੋ ਗਿਆ ਹੁਸੈਨ ਦੀ ਮਜਲਸ ਹੋ ਸੀ ਪਰ ਜ਼ਾਕਰ ਦਾ ਨਾਂ ਨਹੀਂ ਦੱਸਿਆ ਇਹ ਮਜਲਸ ਏ ਜ਼ਾਕਰ ਦਾ ਨਾਂ ਨਹੀਂ ਦੱਸਿਆ ਮਿੰਨਤ ਕਰਦਾ ਰਹਿੰਦਾ ਇਖਤਤਾਮੀ ਮਰਹਲੇ ਚ ਮਜਲਸੇ ਹੱਥ ਬੱਧੀ ਖਲੋਤਾ ਜਿਤਨੇ ਬਾਨੀ ਬੈਠੇ ਹੋ ਇੱਕ ਅੱਧਾ ਜ਼ਾਕਰ ਬੇਸ਼ੱਕ ਘੱਟ ਬੁਲਾਇਆ ਕਰੋ ਇਹਨਾਂ ਜ਼ਾਦਾਰਾਂ ਦੀ ਖਿਦਮਤ ਚੌਕੀ ਕੀਤੀ ਕਰੋ ਜਿਹੜੇ ਧੀਆਂ ਨਾਲ ਲੈ ਕੇ ਪੁੱਛਦੇ ਵਧੇ ਹੁੰਦੇ ਨੇ ਕਿੱਥੇ ਹੁਸੈਨ ਦੇ ਮਜਲਸ ਅਜ਼ਾਦਾਰਾਂ ਦੀ ਖਿਦਮਤ ਕਰਨਾ ਅਲੀ ਅਸਗਰ ਦੀ ਮਾਂ ਦੀ ਸੁਨਤ ਏ ਉਹ ਆਏ ਕਰਨ ਵਾਲੇ ਅਲੀ ਅਸਗਰ ਦੀ ਮਾਂ ਨਿਆਜ਼ ਤਿਆਰ ਕੀਤੀ ਜਨਾਬੇ ਬਾਕਰ ਦੇ ਐਲਾਨ ਤੇ ਸ਼ਾਮ ਦੀਆਂ ਕਾਫੀ ਔਰਤਾਂ ਹਜ਼ਾਰਾਂ ਦੀ ਤਾਦਾਦ ਦੇ ਵਿਰ ਤੁਰੀਆਂ ਕੈਫੀਅਤ ਕਿਹੜੀ ਏ ਲਿਬਾਸ ਕਾਲੇ ਹੱਥਾਂ ਚ ਗਾਜ਼ੀ ਦੇ ਅਲਮ ਜਿਹੜਾ ਨਹੀਂ ਸਮਝਿਆ ਫਿਰ ਉਹਦਾ ਵੀ ਮੁਕੱਦਰ ਮੇਰੇ ਵੀ ਆਪਣਾ ਨਸੀਬ ਉਹ ਬਾਬਾ ਜਿਨ੍ਹਾਂ ਦੇ ਰੇਸ਼ਮੀ ਕੱਪੜੇ ਆਣ ਜਿਨ੍ਹਾਂ ਦੇ ਹੱਥਾਂ 'ਚ ਅਜਰੇ ਦੀ ਸਾਲਤ ਆਈ ਉਹਨਾਂ ਦੇ ਲਿਬਾਸ ਅੱਜ ਕਾਲੇ ਹੱਥਾਂ 'ਚ ਗਾਜ਼ੀ ਦੇ ਅਲਮ ਅਲਮ ਆ ਅਲੀ ਦੀ ਧੀ ਦਾ ਦਰਾਤ ਲਿਤਨ ਕਰਮ ਸੁਣਾਵਾਂ ਜੋ ਸਹਿਣ ਦਾ ਕਰਮ ਕੀ ਹੈ ਦੀਵਾਰ ਦੇ ਨਾਲ ਅਲਮ ਰੱਖ ਕੇ ਮੇਰੀ ਸਹਿਣ ਵੇਖਿਆ ਔਰਤਾਂ ਵਾਲੇ ਪਾਸੇ ਤੇ ਕੰਨ ਪਿੱਛੇ ਕਰਕੇ ਆਦੀਆਂ ਉਹ ਕੁਰਾਨ ਦੀਆਂ ਜ਼ਖਮੀਆਂ ਤਾਂ ਉੱਠ ਕੇ ਇਸਤਕਬਾਲ ਕਰੋ ਮੇਰੇ ਸ਼ਬੀਰ ਦੇ ਅਜ਼ਾਦਾਰ ਆ ਗਏ ਜੀ ਚਾਚਾ ਜਿਤਨੀ ਵਾਰੀ ਆਖੋ ਉੱਠ ਕੇ ਇਸਤਕਬਾਲ ਕਰੋ ਮੇਰੇ ਹੁਸੈਨ ਦੇ ਅਜ਼ਾਦਾਰ ਆ ਗਏ ਆ ਤੈਨੂੰ ਅਲੀ ਦੀ ਧੀ ਦਾ ਕਰਮ ਸੁਣਾਵਾ ਔਰਤਾਂ ਹੱਥ ਬੰਨ ਕੇ ਆਦੀਆਂ ਨੇ ਬੀਬੀ ਅਸੀਂ ਮਾਫ਼ੀ ਮੰਗਣ ਆਈਆਂ ਬੀਬੀ ਅਸੀਂ ਮਾਫ਼ੀ ਮੰਗਣ ਆਈਆਂ 25,000 ਔਰਤ ਦਾ ਚਿਹਰਾ ਵੇਖ ਕੇ ਅਲੀ ਆਲੀਆ ਫਰਮਾਇਆ ਮੈਂ ਕੋਈ ਨਾਰਾਜ਼ ਹਾਂ ਮੈਂ ਕੋਈ ਨਾਰਾਜ਼ ਮੈਨੂੰ ਅੱਜ ਤੱਕ ਵਕਤ ਨਹੀਂ ਪਿਆ ਭੁੱਲਦਾ ਪਿਆ ਮੈਂ ਸ਼ਾਮ ਮਜਲਿਸ ਪਿਆ ਪੜਦਾ ਆਈ ਤੇ ਮੇਰੀ ਮਜਲਿਸ ਦੇ ਵਿੱਚ ਸਾਹਮਣੇ ਬੈਠੇ ਹਨ ਸਾਡੇ ਤਕਵੀ ਸਾਹਿਬ ਸਵੇਰੇ ਸਾਡਾ ਕਾਫਲਾ ਟੁਰਨਾ ਨਜਫ ਵਾਲੇ ਪਾਸੇ ਤੇ ਮੈਨੂੰ ਬੋਲ ਕਿਉਂਕਿ ਉਹਨੇ ਗੁਲਾਮ ਬਾਦ ਸਹਿਣ ਦੀ ਜ਼ਰੀ ਵੀ ਹੈ ਕਿਸਮਤ ਨਾਲ ਦਰ ਖੁੱਲਿਆ ਤੇ ਇੱਕ ਜੁਮਲਾ ਮੇਰੇ ਅਨੁਵਾਕ ਮੈਂ ਕਿਹਾ ਕੀ ਆਖਾਂ ਅੱਗੇ 25,000 ਔਰਤ ਦਾ ਚਿਹਰਾ ਵੇਖ ਕੇ ਉਹਨੂੰ ਮੁਹੰਮਦ ਦੀ ਜ਼ਖਮੀ ਮਾਂ ਅਕਬਰ ਦੇ ਪਾਲਣ ਵਾਲੀ ਰੋ ਕੇ ਪਿਆਦੀ ਖਾਲੀ ਹੱਥ ਆਈਆਂ ਉਹ ਤੁਹਾਡੀ ਸ਼ਾਹ ਮੇਰਾ ਪੱਥਰ ਮੁੱਕ ਗਏ ਯਾ ਸੈਯਦਾ ਯਾ ਸੈਯਦਾ ਜੀ ਜਵਾਨੀਆਂ ਮਾੜੋ ਜੀ ਉਹ ਖਲੀਆਂ ਬਾਈ ਕਰਕੇ ਰੋਣ ਵਾਲੇ ਖਾਲੀ ਹੱਥ ਆਈਆਂ ਹੋ ਤੁਹਾਡੀ ਸ਼ਾਮ ਮੇਰੇ ਪੱਥਰ ਮੋਗੇ ਨਾ ਮਾਇਕ ਦੀ ਆਵਾਜ਼ ਦੇਵੀ ਮੈਂ ਵਹਿਣ ਕਰਾਂ ਬੀਬੀ ਨਹੀਂ ਮੁਕਾਣ ਦੇਣ ਆਈਆਂ ਸਾਹਮਣੇ ਪਿਆ ਸ਼ੌਦਾ ਦੇ ਸਰ ਟਿੱਬੇ ਤੇ ਖਲੋਤੀ ਆਲੀਆ ਸਾਹਮਣੇ 25,000 ਔਰਤ ਤੇ ਇਸ ਪਾਸੇ ਕੁਰਾਨ ਦੀਆਂ ਜ਼ਖਮੀ ਆਇਤਾਂ ਬੀਬੀ ਪੁੱਛਣ ਆਈਆਂ ਬਰਛੀ ਕਿਵੇਂ ਲੱਗੇ ਸੀ ਬੀਬੀ ਸੱਚੇ ਜੋ ਜੀਂਦੇ ਤੇ ਭੱਜੇ ਨੇ ਘੋੜੇ ਖਤਮ ਹੋ ਗਈ ਮੇਰੀ ਡਿਊਟੀ ਹਰ ਬੀਬੀ ਸਵਾਲ ਪੁੱਛਿਆ ਸਵਾਲ ਉਹਦੇ ਆਪਣੇ ਮਿਜ਼ਾਜ ਮੁਤਾਬਕ 4 ਸਾਲਾਂ ਦੀ ਬੱਚੀ ਉੱਠੀਏ ਆਲੀਆ ਦੇ ਦਾਮਨ ਚ ਹੱਥ ਪਾਇਆ ਹੱਥ ਬੰਨ ਕੇ ਆਦੀ ਹੈ ਬੀਬੀ ਮੈਂ ਅਕਬਰ ਦਾ ਨਹੀਂ ਪੁੱਛਦੀ ਸੈਨ ਮੈਂ ਅਸਗਰ ਦਾ ਨਹੀਂ ਪੁੱਛਦੀ ਤੈਨੂੰ ਪਤਾ ਜੋ ਮੈਂ ਕੀ ਆਖਣਾ ਮੈਂ ਕਸਮ ਦਾ ਨਹੀਂ ਪੁੱਛਦੀ ਤੈਨੂੰ ਮਾਂ ਦੇ ਡੁੱਖੇ ਪਾਸੇ ਦਾ ਵਾਸਤਾ ਅੱਲਾ ਦੇ ਨਾਂ ਤੇ ਇਤਨਾ ਡਸਾ ਅਸਗਰ ਦੀ ਭੈਣ ਦੇ ਦੁਰ ਕਿਵੇਂ ਲੱਥੇ
ਰਲੀ ਮੈਂ ਮੇਰੇ ਨਾਲ ਹੋਵੀ ਮੇਰੇ ਨਾਲ ਸ਼ਾਮਲ ਜੀ ਜਿਤਨੀ ਵਾਰੀ ਆਖੋ ਅਸਗਰ ਦੀ ਭੈਣ ਦੇ ਦੁਰ ਕਿਵੇਂ ਲੱਦੇ ਉਰਾ ਮੇਰੇ ਹੱਲ ਵੇਖੀ ਆਪਣੀ ਜ਼ਾਕਰੀ ਦਾ ਜੁਮਲਾ ਨਾ ਅੱਖਾਂ ਨਾ ਰਿਵਾਇਤ ਬਣਾ ਤੋ ਤੂੰ ਬਰਦਾਸ਼ਤ ਨਹੀਂ ਕਰਨਾ ਪਰ ਮੈਂ ਹਾਦੀ ਦਾ ਸਲਾਮ ਏ ਆਦਰ ਸਲਾਮ ਹੋਵੇ ਉਹ ਕੈਦਣ ਦਾਦੀ ਤੇ ਜਿੰਦੇ ਦੁਰ ਇੰਜ ਲੱਦੇ ਕੁੰਡੇ ਬੰਦ ਆਇਨ ਤੇ ਦੁਰ ਲਹਿ ਗਏ ਉਹ ਜ਼ਮੀਨ ਤੇ ਜਾਣ ਪਈਏ ਜ਼ਖਮੀ ਆਦਰ ਜ਼ਖਮੀ ਕੰਨਾ ਤੇ ਰੱਖ ਗਿਆ ਦੀਵੇ ਆਮਦ ਬੀਰਾ ਨਹੀਂ ਰਾਤ ਰੁਕਦੀ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਮਜਲਸ ਬਾਜਬਾਤ ਹੋ ਗਈ ਹੱਕ ਮਾਤਮ ਬੰਦ ਚੀ ਗਿਆ ਮੁਕਦੀ ਮੇਰੀ ਨੌਕਰੀ ਬਾਬਾ ਤੂੰ ਮਾ ਬਾਦਸ਼ਾਹਾਂ ਦੀ ਜੁੱਤੀ ਤੇ ਹੱਥ ਰੱਖ ਕੇ ਕਮੈਣ ਦੀ ਇਜਾਜ਼ਤ ਹਰ ਬੰਦਾ ਸਿਰ ਚਾਵੇ ਮੇਰੇ ਹੱਲ ਵੇਖੇ ਮੈਂ ਜੁਮਲਾ ਉਠਾ ਜਿੱਥੇ ਵੀ ਮਜਲਸ ਹੁੰਦੀ ਹੈ ਬਰਾਮਦਗੀ ਦੇ ਮੇਰੇ ਚਾਚਾ ਕਿਦਾਂ ਹੀ ਚੋਲੇ ਬਰਾਮਦ ਹੁੰਦੇ ਨੇ ਕਿਦਾਂ ਹੀ ਤਾਬੂਤ ਬਰਾਮਦ ਹੁੰਦਾ ਹੈ ਕਿਦਾਂ ਹੀ ਜ਼ੁਲਜਨਾ ਕਿਦਾਂ ਹੀ ਅਸਗਰ ਦਾ ਪੀਕਾ ਕਿਦਾਂ ਹੀ ਗਾਦੀ ਦਾ ਅਲਮ ਤੇ ਮਜਗ ਤੂੰ ਵਜ਼ਾਦਾਰ ਹੈ ਮੈਂ ਜ਼ਾਕਰਾ ਹੁਸੈਨ ਦਾ ਕੁਰਾਨ ਲਿਆ ਰੱਖ ਮੇਰੇ ਸਿਰ ਤੇ ਪੜ੍ਹਨ ਵਾਲੀ ਅਲੀ ਦੀਦੀ ਆਈ ਸੁਣਨ ਵਾਲੀ 25,000 ਔਰਤ ਆਈ ਬਰਾਮਦਗੀ ਦੇ ਮੇਰੇ ਕਿਦਾਂ ਹੀ ਅਕਬਰ ਦਾ ਕੱਟਿਆ ਹੋਇਆ ਸਰ ਬਰਾਮਦਗੀ ਦੇ ਮੇਰੇ ਕਿਦਾਂ ਹੀ ਅਸਗਰ ਦਾ ਕੱਟਿਆ ਹੋਇਆ ਸਰ ਉਸ ਵੇਲੇ ਹਰ ਬੀਬੀ ਸ਼ਾਮ ਦੀ ਦੀਵਾਰ ਤੇ ਟੱਕਰਾਂ ਮਾਰੀਆਂ ਜਿਹੜੇ ਵੇਲੇ ਜ਼ੈਨਬਾਦੀ ਰੁਕਈਆ ਲਾਇਆ ਮੇਰੇ ਗਾਦੀ ਦਾ ਸਾਏ ਮਾਤਮ ਤੇਰੇ ਮਜ਼ਹਬੇ ਜੈਦੇ ਮਾਤਮ ਤੇਰੇ ਮਜ਼ਹਬੇ ਜੈਦੇ ਮੈਂ ਤੇਰੇ ਹਾਂ ਦੇ ਨੇੜੇ ਖਲੋਤਾ ਤੇ ਇੱਕੋ ਬਹਿਣ ਸਮਝਾਣਾ ਚਾਹੁੰਦਾ ਮੁਕਦੀ ਮੇਰੇ ਇੱਜ਼ਤ ਦੀ ਨੌਕਰੀ ਬੀਬੀਆਂ 12 ਤੇ ਸਰ 72 ਆਪ ਸੋਚੀ ਇੱਕ ਇੱਕ ਬੀਬੀ ਦੀ ਝੋਲੀ ਦੇ ਮੇਰੇ ਕਿਤਨੇ ਕਿਤਨੇ ਸਰ ਆਏ ਮਜਲਸ ਦੇ ਵਿੱਚੋਂ ਜਿਤਨੇ ਸੈਯਦ ਬੈਠੇ ਹੋ ਸ਼ੁਕਰੀਆ ਅਦਾ ਕੀਤਾ ਕਰੋ ਅਲੀ ਦੀ ਦੀਦੀ ਇਸ ਗੱਲ ਦਾ ਹਰ ਸਰ ਬਰਾਮਦ ਹੋਇਆ ਮਗਰ ਦੋ ਸਰ ਆਏ ਨੇ ਜਿਨ੍ਹਾਂ ਦਾ ਵਾਰਸ ਕੋਈ ਨਹੀਂ ਇੱਕ ਸ਼ਾਮ ਦੀ ਵਸਦੀ ਆਦੀਏ ਹੈ ਫਿਜ਼ਾ ਇਹਨਾਂ ਦੀ ਮਾਂ ਮਰ ਗਈ ਫਿਜ਼ਾ ਦੀ ਇਹ ਮੋਈ ਤੇ ਕੋਈ ਨਹੀਂ ਫਿਰਾ ਦੀ ਜ਼ਾਕਰਾ ਬਣ ਗਈ ਹੈ ਅਲੀ ਦੀ ਧੀ ਆਦੀਏ ਨਾ ਅੰਮਾ ਮਹੀਨਾ ਦੀ ਕੁਝ ਨਹੀਂ ਲੱਗਦੀ ਮੈਂ ਤਾਂ ਅਕਬਰ ਦੀ ਮਾਂ ਔਰਤ ਦੀਏ ਤੂੰ ਜੋ ਅਕਬਰ ਦੀ ਮਾਂ ਏ ਦੋ ਸਰ ਕਹਿੰਦੇ ਨਾ ਆਲੀਆ ਕੰਨ ਕਰਕੇ ਆਦੀਏ ਇਹ ਸਦਕਾ ਹੈ ਨਾ ਓ ਮੇਰੇ ਅਕਬਰ ਦੇ ਜਿਹੜਾ ਉਜੜੇ ਮੁਲਾ ਹਰ ਬੰਦਾ ਗੋਡਿਆਂ ਜੋ ਸਿਰ ਚਾਵੇ ਇਹ ਵੈਣ ਪਰਦੇਦਾਰ ਮਾਮਾ ਭੈਣਾਂ ਦੇ ਹਿੱਸੇ ਦਾ ਉਸ ਕਬਰ ਤੇ ਆਏ ਨੇ ਜਿੰਦਾ ਨਿਸ਼ਾਨ ਕੋਈ ਨਾ ਉਹ ਇੱਜ਼ਤਦਾਰ ਦਾਦਾ ਨਾ ਸਜਾਦ ਅਕਬਰ ਦਾ ਸਿਰ ਚਾਏ ਜਿਹੜੇ ਭੈਣਾਂ ਦੇ ਭਿਰਾ ਬੈਠੇ ਹੋ ਅਕਬਰਾ ਦੇ ਜਲਦੀ ਕਰ ਮਾਸੂਮਾ ਦੀ ਕਬਰ ਤੇ ਮੈਨੂੰ ਰੱਖ ਮੈਂ ਇੱਕ ਗੱਲ ਕਰਨੀ ਹੈ ਆਲੀਆ ਦੀ ਇਹ ਹੈ ਅਕਬਰ ਕਿਹੜੀ ਗੱਲ ਕਰਨੀ ਹੈ ਤੜਪਿਆ ਹੁਸੈਨ ਦਾ ਬਚੜਾ ਤੇ ਰੋ ਰੋ ਗਿਆ ਦੇ ਆਇਆ ਮਾਫੀ ਮੰਗਣ ਹੋ ਸਕੀਨਾ ਤੂੰ ਮੇਰੇ ਸ਼ਹਿਰ ਚ ਜ਼ਖਮੀ ਆਇਓ ਆਇਓ ਰਹੀਏ ਇਹਦੇ ਗੱਲ ਦੇ ਰਸਾ ਸਾਹਮਣੇ ਮੋਤਰਮ ਜ਼ੀਨਤ।